ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਫਾਰਮ ਯੂਟਿਊਬ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਸੋਈਆਂ ਕਲਾਂ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਫਤਿਹਗੜ੍ਹ ਚੂੜੀਆਂ ਰੋਡ 'ਤੇ ਜਿਹੜਾ ਪਿੰਡ ਆ ਸੋਈਆਂ ਕਲਾਂ, ਅਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਵਿਖਾਉਣੇ ਆ। ਚਾਰੇ ਤੁਹਾਨੂੰ ਚੰਗੇ ਪਸ਼ੂ ਦਿਖਾਵਾਂਗੇ, ਦੋ ਤੁਹਾਨੂੰ ਸੋਹਣੀਆਂ ਝੋਟੀਆਂ ਤੁਹਾਨੂੰ ਦਿਖਾਵਾਂਗੇ ਅਤੇ ਦੋ ਹੀ ਤੁਹਾਨੂੰ ਗਾਵਾਂ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਵੀਰ ਜੀ ਉਹਨਾਂ ਨਾਲ ਕਰਦੇ ਹਾਂ ਅਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਤੁਸੀਂ ਦੱਸੋ। ਦਰਸ਼ਨ ਤੁਹਾਡੇ ਤੁਸੀਂ ਮਹਿੰਗੇ ਬੜੇ ਕਰਤੇ ਆ, ਤੇ ਕੀ ਕਰੀ ਜਾਣ। ਹਾਂਜੀ ਹਾਂਜੀ ਹਾਂਜੀ, ਕਿੰਨੇ ਦਿਨ ਹੋ ਗਏ ਆਪਣੀ ਗੱਲ ਹੁੰਦੀ ਹੈ। ਜਦੋਂ ਅਸੀਂ ਇੱਧਰ ਆਉਣਾ ਹੁੰਦਾ ਉਦੋਂ ਮਾਲ ਵਿਕ ਜਾਂਦਾ ਤੁਹਾਡਾ, ਤੇ ਜਦੋਂ ਮਾਲ ਹੁੰਦਾ ਠੀਕ ਹੈ ਜੀ, ਠੀਕ। ਬਾਕੀ ਇਹ ਨਾ ਸ਼ਹਿਰ ਦੇ ਲਾਗੇ ਹੋਣ ਕਰਕੇ ਉਤਰਾ ਵੀ ਫਿਰ ਗਾਹਕ ਜ਼ਿਆਦਾ ਆਉਂਦਾ ਵਾ। ਠੀਕ ਹੈ ਜੀ, ਠੀਕ ਹੈ ਜੀ, ਤੇ ਠੀਕ ਹੈ। ਹਾਂਜੀ ਹਾਂਜੀ, ਆਈ ਚਲਾਈ ਹੁੰਦੀ ਰਹਿੰਦੀ ਹੈ ਪਸ਼ੂਆਂ ਦੀ, ਹੈ ਨਾ। ਮੱਝਾਂ ਜਿਹੜੀਆਂ ਭਿੜੀ ਜਾਣਦੀਆਂ। ਹੋਰ ਸੁਣਾਓ, ਠੀਕ ਠਾਕ ਜੀ ਸਭ? ਸਭ ਠੀਕ ਠਾਕ ਜੀ। ਤੇ ਨਾਮ ਇੱਕ ਵਾਰੀ ਦੱਸ ਦਿਓ ਆਪਣਾ। ਹਾਂਜੀ, ਤੇ ਤਹਿਸੀਲ ਮਜੀਠਾ ਜ਼ਿਲ੍ਹਾ ਅੰਮ੍ਰਿਤਸਰ, ਠੀਕ ਹੈ। ਮੱਝਾਂ ਨਹੀਂ ਤੇ ਇੱਕ ਥੋੜ੍ਹੀ ਟਾਇਟ ਹੀ ਕਰ ਦਿਓ। ਫੋਨ ਨੰਬਰ ਬੋਲਦੇ ਵੀਰ ਜੀ ਕਰੀ 98787। ਹਾਂਜੀ, 7565, ਠੀਕ ਹੈ। ਸ਼ੁਰੂਆਤ ਫਿਰ ਗਾਵਾਂ ਤੋਂ ਕਰ ਲਈਏ, ਹੈ ਨਾ। ਪਹਿਲੇ ਨੰਬਰ 'ਤੇ ਜਿਹੜੀ ਵਿਹੜਾ ਆਪਾਂ ਦੇਖ ਸਕਦੇ, ਕਾਫੀ ਖੂਬਸੂਰਤ ਵਿਹੜ ਆ। ਥਾਣੇ ਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ, ਅਜੇ ਟਾਈਮ ਥੋੜ੍ਹਾ ਜਿਹਾ ਸੂਨ 'ਚ ਖੜਦੀ ਆ, ਬਾਕੀ ਹਵਾਨਾ ਸੂਨ ਤੱਕ ਸੋਹਣਾ ਤਿਆਰ ਕਰੂਗੀ। ਥੱਲੇ ਆਪਾਂ ਦੇਖ ਸਕਦੇ ਸੋਹਣੀ ਆ, ਚਿਹਰੇ 'ਤੇ ਵੀ ਕਾਫੀ ਪਿਆਰੀ ਆ। ਬਹਿਣੀ ਵਾਲੇ ਪਾਸੇ ਤੋਂ ਇੱਕ ਵਾਰੀ ਥਾਣੇ ਦੇ ਲਾਗੇ ਤੋਂ ਦੇਖ ਸਕਦੇ ਜੀ, ਥਣਾਂ ਦਾ ਗੈਪ ਅਤੇ ਸਾਈਜ਼ ਵੀ ਜਿਹੜਾ ਚੰਗਾ ਵਾ, ਦੂਰ ਦੂਰ ਜਿਹੜਾ ਥਾਣਾ ਇਹਦੇ ਲੱਗਾ ਵਾ। ਕਿੰਨਵਾਂ ਸੂਆ ਸੋਹਣਾ ਵੀਰ ਜੀ ਇਹਨੇ? ਦੂਸਰਾ ਸੂਆ ਸੋਹਣੀ ਆ, ਕੱਦ ਕਾਠ ਦੀ ਚੰਗੀ ਆ, ਹੈ ਨਾ। ਦੁੱਧ 20 ਕਿਲੋ ਭਾਜੀ ਭਰ ਦੂੰਗੀ। ਅੱਛਾ, 20 ਲੀਟਰ? ਹਾਂਜੀ, 16-17 ਕਿਲੋ ਪਹਿਲੇ ਦਿੱਤਾ ਇਹਨੇ। ਅੱਛਾ ਜੀ, 20 ਕਿਲੋ ਜਾਂਦੇ ਮੀਜ ਆਪਣੀ, ਐਰ ਕੇ 20 ਲੀਟਰ ਜਿਹੜਾ ਚਵਾ ਜੂਗੀ। ਕਿੰਨਾ ਕੁ ਟਾਈਮ ਖੜਦੀ ਸੋਹਣ 'ਚ? 10-15 ਦਿਨ ਖੜਦੀ ਜੀ। ਅੱਛਾ, 10-15 ਦਿਨ ਖੜਦੀ, ਠੀਕ ਹੈ। ਖੋਲੋ ਹਾਂ ਫਿਰ ਤੋਰੀਏ, ਉਸ ਤੋਂ ਬਾਅਦ ਤੁਹਾਨੂੰ ਇੱਕ ਕਰੋਸ ਤੇ ਠੱਡੀ ਤੇਰੀ ਬੈਡ ਦਿਖਾਵਾਂਗੇ। ਇੱਕ ਠੀਕ ਹੈ ਵੀਰ ਜੀ, ਲੈ ਜਾ ਜੀ। ਬਾਕੀ ਉਂਝ ਜਿਹੜੀ ਕੱਦ ਕਾਠ ਦੀ ਜਿਹੜੀ ਚੰਗੀ ਆ, ਥੱਲਿਆਂ ਵੀ ਹਵਾਨਾ ਜਿਹੜਾ ਸੋਹਣਾ ਤਿਆਰ ਕਰੂਗੀ। ਬਾਕੀ ਪਸ਼ੂ ਜਿਹੜੇ ਵੀਰ ਜੀ ਉਹਨਾਂ ਕੋਲ ਸਾਰੇ ਸੋਹਣੇ ਹੁੰਦੇ ਆ, ਤੇ ਇਹਦਾ ਕੀ ਮੁੱਲ ਰੱਖਣਾ ਜੀ ਵੀਰ ਜੀ? ਦੂਸਰੇ ਨੰਬਰ ਤੇ ਦਿਖਾਉਣੀ ਆ, ਕਾਫੀ ਖੂਬਸੂਰਤ ਵੈੜ ਆ ਜਿਹੜੀ ਹੁਣ ਤੁਹਾਨੂੰ ਦੂਸਰੇ ਨੰਬਰ ਤੇ ਦਿਖਾਉਣੀ, ਥਣਾਂ ਦੀ ਵੀ ਕਾਫੀ ਸੋਹਣੀ ਆ। ਅੱਛਾ ਜੀ, ਠੀਕ ਹੈ ਜੀ। ਥਾਣੇ ਜਿਹੜਾ ਇਹ ਤੇ ਲੱਗਾ ਇਹੋ ਜਿਹਾ, ਆਪਾਂ ਨੂੰ ਗਾਵਾਂ 'ਚ ਬੜਾ ਘੱਟ ਥਾਂ ਦੇਖਣ ਨੂੰ ਮਿਲਦਾ ਹੈ। ਕਿੰਨਵਾਂ ਸੂਆ ਸੋਹਣਾ ਵੀਰ ਜੀ ਨੇ? ਦੂਜਾ ਸੂਆ ਜੀ। ਅੱਛਾ, ਦੂਸਰਾ ਸੂਆ ਸੋਹਣਾ ਆ, ਤੇ ਕਿੰਨਾ ਟਾਈਮ ਖੜਦੀ ਸੋਹਣ 'ਚ? ਬਸ ਦੋ ਦਿਨ ਦੀ ਖੜਦੀ ਹੈ। ਅੱਛਾ, 2-3 ਦਿਨ ਖੜਦੀ ਹੈ। ਇਹ ਕਿੰਨਾ ਦੁੱਧ ਚਵਾ ਦੂਗੀ? ਇਹ 20 ਕਿਲੋ ਪੱਕਾ ਜੀ। ਅੱਛਾ, ਇਹ ਵੀ 20 ਲੀਟਰ ਚਵਾ ਦੂਗੀ, ਬਾਕੀ ਹੈਗੀ ਕਰੋਸ 'ਚ ਫੈਟ, ਇਹਦੀ ਚੰਗੀ ਆਈ ਜਾਊਗੀ, ਠੀਕ ਹੈ। ਠੀਕ ਹੈ, ਖੋਲੋ ਹਾਂ ਫਿਰ ਤੋਰੀ ਆ ਕਰੀ ਇਹਨੂੰ। ਥਾਣੇ ਦੇ ਕਰੀ ਲਾਗੇ ਤੋਂ ਦੇਖ ਸਕਦੇ ਜੀ, ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਚੰਗਾ ਵਾ, ਤੇ ਬਾਕੀ ਮਿਲਕ ਵੀ ਨਵੀਂ ਸੋਹਣੀ ਆ। ਸਾਈ ਵੱਲ ਕਰੋਸ 'ਚ ਆ, ਤੇ ਉਂਝ ਵੀ ਜਿਹੜੀ ਰਾਜੀ ਰੂਜੀ ਆ।
ਠੀਕ ਹੈ ਵੀਰ ਜੀ, ਲੈ ਜਾ ਮੋੜ ਕੇ। ਬੋਡੀ ਵੇਟ ਜਿਹੜਾ ਇਹਦਾ ਚੰਗਾ ਵਾ, ਕਰ ਦੋਗੇ ਮਾਨਤਨ ਵਿੱਚ? ਠੀਕ ਹੈ, ਮਾਨਤਨ ਹੋ ਜੂਗਾ। ਤੇ ਹੁਣ ਠੀਕ ਹੈ ਜੀ। ਤੇ ਹੁਣ ਜਿਹੜੀ ਆ ਮੱਝ ਤੁਹਾਨੂੰ ਦਿਖਾਉਣੀ ਆ, ਕਾਫੀ ਸਾਂਭੀ ਮੱਝ ਆ ਜਿੱਥੋਂ ਵੀ ਆਈ ਆ। ਬਾਕੀ ਸਿੰਗਾਂ ਦੀ ਕੁਆਲਿਟੀ ਵੀ ਆਪਾਂ ਦੇਖ ਸਕਦੇ, ਚੰਗੀ ਸੋਹਣੀ ਹੈ। ਤੇ ਹਵਾਨਾ ਵੀ ਤੁਹਾਨੂੰ ਲੱਗ ਗਿਆ ਵਿਖਰੀ ਦਿਖਾਈ ਆ, ਦੇਖ ਸਕਦੇ ਕਾਫੀ ਜਿਹੜੀਆਂ ਨਾੜਾਂ ਹਵਾਨੇ ਤੇ ਆਪਾਂ ਦੇਖ ਸਕਦੇ ਹਾਂ। ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ। ਇਹ ਕਿੰਨਾ ਟਾਈਮ ਖੜਦੀ ਹੈ ਜੀ ਵੀਰ ਜੀ? ਸੁਣ ਚ ਬਸ 2-4 ਦਿਨ ਖੜਦੀ, ਦਿਨ ਪੂਰੇ ਹੋ ਗਏ ਜੀ। ਅੱਛਾ ਦੇ, ਅੱਛਾ ਦਿਨ ਪੂਰੇ ਹੋ ਗਏ ਆ। ਹਾਂਜੀ, ਹੁਣ ਤੇ ਲੈ ਜੇ 2 ਲੈ ਜੇ 3 ਲੈ 4। ਇਹ ਕਿੰਨਾ ਦੁੱਧ ਚਵਾ ਦੂਗੀ? ਇਹ ਦੁੱਧ ਦਿੰਦੀ ਜੀ 16-17 ਕਿਲੋ। 16-17 ਲੀਟਰ ਦੇ ਦਿੰਦੀ ਆ। ਐਰਕੀ ਕਿੰਨਵਾ ਸੁਬਾ ਸੋਣਾ ਇਹਨੇ? ਐਰਕੀ ਤੇਜਾ ਸੁਬਾ ਸੋਣਾ ਹੈ, ਝੂਣ ਮਾਰੀਏ। ਤੀਸਰਾ ਸੁਬਾ ਸੋਣਾ ਜਿਹੜਾ ਇਹਨੇ। ਹਾਂਜੀ, ਤੇ 16-17 ਲੀਟਰ ਦੇ ਕਰੀਬ ਦੁੱਧ ਚਵਾ ਦੂਗੀ। ਹਾਂਜੀ, ਖੋਲੋ ਹਾਂ ਫਿਰ ਤੋਰੀਏ। ਇਹ ਵੀਰ ਜੀ ਫਿਰ ਮੱਝਾਂ ਉਧਰ ਹੀ ਲਿਆਉਂਦੇ ਹੁੰਦੇ? ਤੇ ਤੁਹਾਨੂੰ ਪਤਾ ਹੀ ਹੈ ਅਸੀਂ ਮੱਝਾਂ ਜਿਹੜੀਆਂ ਵੀਰ ਜੀ ਹੁੰਦੀਆਂ ਉਧਰ ਦੀਆਂ ਹੁੰਦੀਆਂ ਸਾਰੀਆਂ। ਮੱਝਾਂ ਦੀ ਜਿਹੜੀ ਕੁਆਲਿਟੀ ਕਾਫੀ ਚੰਗੀ ਹੁੰਦੀ ਵੀਰ ਜੀ ਉਹਨਾਂ ਕੋਲ। ਬਾਕੀ ਉੱਧਰ ਵੀ ਜਿਹੜੇ ਪਸ਼ੂ ਬੱਝੇ ਆ ਉੱਧਰ ਵੀ ਜਿਹੜੀ ਤੁਹਾਨੂੰ ਕਾਫੀ ਚੰਗੇ ਚੰਗੇ ਮੁੱਲ ਦੀ ਜਿਹੜੀ ਮੱਝ ਆ ਮਿਲ ਜੂਗੀ, 2-2, 2.5 ਲੱਖ ਦੀ। ਬਾਕੀ ਉਂਝ ਵੀ ਪਿੰਡ ਕੋੜੇ ਤੋਂ ਸਾਦੇ ਜੇ ਚੰਗੀ ਆ। ਤੇ ਬਾਕੀ ਸੋਨ ਤੱਕ ਹਵਾਨਾ ਜਿਹੜਾ ਅਜੇ ਹੋਰ ਤਿਆਰ ਕਰੂਗੀ। ਹੁਣ ਇਹ ਹਵਾਨਾ ਆਪਾਂ ਦੇਖ ਸਕਦੇ ਕਿ ਸੋਹਣਾ ਲੱਗਾ ਵੇ ਇਹਦੇ ਕੋਲ ਥੱਲੇ। ਅਜੇ ਸੋਨ ਤੱਕ ਹਵਾਨਾ ਜਿਹੜਾ ਇਹਨੇ ਪੂਰਾ ਭਰਨਾ ਵਾ। ਠੀਕ ਹੈ, ਆਹ ਦੇਖ ਸਕਦੇ ਜੀ, ਆਹ ਚੀਜ਼ਾਂ ਜਿਹੜੀਆਂ ਆਪਾਂ ਨੂੰ ਨੋਰਮਲ ਮੱਝਾਂ 'ਚ ਘੱਟ ਲਾਤੀਆਂ ਵਾ। ਅਤੇ ਹਵਾਨਾ ਇਹਦਾ ਇੱਕ ਵਾਰੀ ਫਿਰ ਤੋਂ ਦੇਖ ਸਕਦੇ। ਤੇ ਵੀਰ ਜੀ ਫਿਰ ਮੰਡੀ ਚ ਉਦੋਂ ਜਿਹੜੀਆਂ ਮੱਝਾਂ ਖੜੀਆਂ ਸੀ ਉਹ ਵਿਕ ਗਈਆਂ? ਠੀਕ ਹੈ, ਮੰਡੀ ਚ ਵੀ ਵੱਡੀਆਂ ਮੱਝਾਂ ਖੜੀਆਂ ਸੀ ਸਾਰੀਆਂ ਹਨ। ਮੰਡੀ ਫਾਇਦੇ ਵੱਡੀਆਂ ਦਾ ਦੇ। ਹਾਂਜੀ ਹਾਂਜੀ, ਭਾਵੇਂ ਦੋਹੇ ਪਾ ਲਓ। ਠੀਕ ਹੈ, ਤੇ ਇਹਦਾ ਕੀ ਮੁੱਲ ਜੀ? ਇਹ 1-30 ਕਰ ਦੇ, ਸਵਾ ਹੀ ਦੇ ਦਾਂਗੇ। ਅੱਛਾ, ਇਹ ਸਵਾ ਦੀ ਦੇ ਦੋਗੇ, ਬਾਕੀ ਮਾਨਤਾਂ ਦੇ ਵਿੱਚ ਹੋ ਜਾਊਗਾ। ਵਧੀਆ ਭਾਈ, ਕੋਈ ਚਵਾ ਹੀ ਦੇ ਦਾਂਗੇ, ਸੋ ਜੂਗੀ। ਅੱਛਾ, ਹਾਂਜੀ, ਸੋ ਕੇ ਭਾਵੇਂ ਕੋਈ ਚਵਾ ਕੇ ਲੈ, ਸੌਦਾ ਕਰ ਲੈ, ਸਾਈ ਬਿਆਨਾ ਕਰ ਲੈ ਤੇ ਚਵਾ ਕੇ ਲੈ ਜੇ, ਹਨਾ? ਠੀਕ ਹੈ ਜੀ, ਅਲੇ ਮੈਂ ਲਈ ਦੇਣ ਵਾਲੇ ਪੂਰੀ ਬੰਨ ਦੀ ਪਿੱਛੇ ਹੋਈ। ਠੀਕ ਹੈ ਜੀ, ਹਾਂ ਦੇ ਸਕਦੇ ਜਿਸ ਤਰ੍ਹਾਂ ਕਿ ਵੀਰ ਜੀ ਨੇ ਕੀਤੇ, ਭਾਵੇਂ ਕੋਈ ਸੌਦਾ ਕਰ ਲਿਆ ਭਾਵੇਂ ਕੋਈ ਚਵਾ ਕੇ ਲੈ ਜੇ। ਦੱਸੀਏ ਵੀਰ ਜੀ ਹੁਣ ਇਹਦੇ ਬਾਰੇ ਜਿਹੜੀ ਦੂਸਰੇ ਨੰਬਰ ਤੇ। ਹਾਂਜੀ ਭਾਜੀ, ਅੱਜ ਨਵਾਈਆਂ ਨੇ ਵੀਰ ਜੀ ਮੱਝਾਂ? ਫਿਰ ਉਹ ਭਾਜੀ ਮੌਸਮ ਠੰਡਾ ਆ ਰਿਹਾ ਨਾਲੇ, ਹੁਣ ਸੋਚਦੇ ਟਾਈਮ ਵੇਖੋ ਕੀ ਹੋਇਆ ਹਲੇ। ਹਾਂ ਟਾਈਮ ਤੇ ਜੇ 6:30 ਦਾ ਹੀ ਹੋਇਆ ਹਲੇ। ਹਾਂਜੀ ਹਾਂਜੀ ਹਾਂਜੀ, ਸਾਡੇ ਠੰਡ ਹੈਗੀ, ਕੀ ਫਾਇਦਾ ਉਹ ਤਰ੍ਹਾਂ ਹੀ ਡੰਗਰ ਦਾ ਪਤਾ ਲਾ ਜਾਂਦਾ ਦੁੱਧ ਵਾਲੇ ਦਾ। ਹਾਂਜੀ ਹਾਂਜੀ, ਤੇ ਬਾਕੀ ਚਲੋ ਇੱਕ ਰਿਚੇ ਰਹੇ ਤਾਂ ਦਿਖਾ ਦਈਏ ਆਪਾਂ ਇਹਦਾ ਵੀ। ਬਾਕੀ ਸਿੰਗਾਂ ਤੇ ਵੀ ਆਪਾਂ ਦੇਖ ਸਕਦੇ ਸੋਹਣੀ ਆ। ਤੇ ਇਹ ਵੀ ਦਿੱਕ ਨਵਾਂ ਸੁਬਾ ਸੋਈ ਜੀ? ਇਹ ਦੂਜਾ ਸੁਬਾ ਸੋਈ ਹੈ, ਛਿੱਗੀ ਆ। ਦੂਸਰਾ ਸੁਬਾ ਸੋਈ, ਮੂੰਹ ਛਿੱਗੀ ਆ, ਕੱਦ ਕਾਟ ਦੀ ਜਿਹੜੀ ਚੰਗੀ ਹੈ ਵੀ, ਹਨਾ? ਤੇ ਇਹਨੂੰ ਕਿੰਨਾ ਚਿਰ ਹੋਇਆ ਸੋਈ? ਅੱਜ 8ਵਾਂ ਦਿਨ ਹੋਇਆ ਸੋਈ ਨੂੰ। 8ਵਾਂ ਦਿਨ ਹੋਇਆ ਸੋਈ ਨੂੰ? ਬੱਚਾ ਕੀ ਮਗਰ ਕੱਟੀ ਹੈ? ਮਗਰ ਇਹਦੇ ਕੱਟੀ ਆ। ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ ਮੁੱਕੇ ਤੇ? ਇਹਦੇ ਕੋਲ ਮੇਰੀ ਗੱਲ ਸੁਣ, ਝੂੜ ਮਾਰ ਜੋ ਮਰਜ਼ੀ ਕਰਦੀ ਹੈ, ਬੱਚੇ ਨੇ ਛੱਡ ਕੇ 11 ਕਿਲੋ ਦੀ ਹੁਣ। ਅੱਛਾ, ਬੱਚੇ ਦਾ ਕੱਢ ਕੇ 11 ਲੀਟਰ ਹੈਗਾ ਪੱਕਾ? ਤੇ ਕਿੰਨਾ ਚਵਾ ਸਕਦੀ ਹੈ? 14 ਕਿਲੋ ਚਾਹੂਗੀ ਜੀ। ਅੱਛਾ, ਇਹ 14 ਲੀਟਰ ਚਵਾਈ ਜਾਓਗੇ? ਠੀਕ ਹੈ, ਖੋਲ ਗਿਆ ਫਿਰ ਤੋਰੀਏ ਇੱਕ ਵਾਰੀ। ਹਾਂ ਦੇਖ ਸਕਦੇ ਜੀ, ਬਾਕੀ ਕੋਈ ਨਵਾਈਆਂ ਧਵਾਈਆਂ ਨੀ, ਕੋਈ ਤੇਲ ਨੀ ਲਾਇਆ ਮੱਝਾਂ ਨੂੰ। ਅੱਛਾ, ਆਹ ਕੱਟੀ ਜਿਹੜੀ ਕੱਟੀ, ਕੋਈ ਨੀ ਆਪਾਂ ਹੁਣ ਚੰਗੀ ਤਰ੍ਹਾਂ ਦਿਖਾਉਂਦੇ ਹਾਂ, ਪਹਿਲਾਂ ਮੱਝ ਤੋਰ ਕੇ ਦਿਖਾ ਦਈਏ ਇੱਕ ਵਾਰੀ। ਬਾਕੀ ਹਾਈਟ ਇਹਦੀ ਚੰਗੀ ਹੈ। ਬਾਕੀ ਮੰਡੀ 'ਚ ਵੀ ਮੱਝਾਂ ਵੀ ਉਹਨਾਂ ਨੇ ਚੰਗੀਆਂ ਖੜੀਆਂ ਸੀ ਸਾਰੀਆਂ।
थाने दे करे तानू लग गए तो दिखा दिए विधि थोड़ी को उधर करे थे थाना अपन दिखा दिए। हाँ देख सकते जी थाना का साइज गैप जरा यदा भी काफ़ी चंगा दूर दूर जरा चंगे गैप से जरा थान लगा तो बाकी पिछे भी एक हवा नहीं तो देख सकते जी पिछे भी थाना का गैप जरा यदा चंगा वा पूरी तुरन दी नहीं जा अजे तो पूरी दुद्ध पीने भी नहीं जा चिन्ह आ देख सकते थाने से एक पसम के थाने जरा काफी प्यारा तैयार कर दी है। अगले पिछले थाने एक जाइए तारा मार के दिखाई दे विधि हरेक करी ठीक है जी देख सकते जी पूरा चंगा जवाब आ गया तो हाँ जी तो पिछले थन का जवाब दिखा दे ठीक है जी विधि फिर दसी के मुल फिर लैन देने वाले करे चलो मान तन के होना ही है फिर भी न्याणा चोले सियाणा चोले आ देख सकते जी ते बाकी कोई वीर इथे आके अपनी तसल्ली करके खड़े जी विधि और कुछ कहना दो टाइम चोले तीन टाइम चोले ठीक है जी ठीक है विधि बहुत बहुत धन्यवाद जी पशु जो टोटल वीर जी हाँ चार विकाऊ किए बाकी कोई वीर इतने आ गया अपनी तसली करके खड़े जी हाँ जी दोस्तों वीडियो ने पूरा देखने लिये बहुत बहुत धन्यवाद जी।